ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ 'ਤੇ। SSB ਡਿਪਾਰਟਮੈਂਟ ਅੰਦਰ ਕਲਰਕ ਦੀਆਂ ਵੈਕੈਂਸੀਆਂ ਸੀ ਜੀ 2021 ਦੇ ਵਿੱਚ 2022 ਦੇ ਅੰਦਰ। ਅਤੇ ਜਿਹਦੇ ਵਿੱਚ ਕਲਰਕ ਅਕਾਊਂਟ ਹੋ ਗਏ, ਕਲਰਕ ਕਮ ਡਾਟਾ ਐਂਟਰੀ ਆਪਰੇਟਰ ਹੋ ਗਏ, ਕਲਰਕ ਹੋ ਗਏ, ਕਲਰਕ IT ਹੋ ਗਏ, ਠੀਕ ਆ। ਇਹਨਾਂ ਦੇ ਮਤਲਬ ਕਿ ਟਾਈਪਿੰਗ ਟੈਸਟ ਵਾਸਤੇ ਦੁਬਾਰਾ ਮਤਲਬ ਕਿ ਕੈਂਡੀਡੇਟਸ ਬੁਲਾਏ ਗਏ ਆ ਜੀ। ਲਿਸਟ ਵੀ ਆ ਚੁੱਕੀ ਆ ਜੀ, ਉਹ ਮੈਂ ਪਹਿਲਾਂ ਹੀ ਟੈਲੀਗ੍ਰਾਮ ਗਰੁੱਪ 'ਤੇ ਪਾ ਚੁੱਕਾ, ਤੁਸੀਂ SSB ਸਾਈਟ 'ਤੇ ਜਾ ਕੇ ਵੀ ਦੇਖ ਸਕਦੇ ਹੋ ਜੀ। ਅਤੇ ਜਿੰਨਾ ਵੀ ਕੈਂਡੀਡੇਟਸ ਦਾ ਨੇਮ ਆਇਆ ਜੀ ਉਹਨਾਂ ਨੂੰ ਟਾਈਪਿੰਗ ਟੈਸਟ ਵਾਸਤੇ ਦੁਬਾਰਾ ਬੁਲਾਇਆ ਗਿਆ ਵਾ। ਉਹਦੇ ਅਕੋਰਡਿੰਗ ਉਹਨਾਂ ਨੇ ਇੱਕ ਐਡਮਿਟ ਕਾਰਡ ਹੀ ਜਾਰੀ ਕਰ ਦਿੱਤੇ ਗਏ ਆ ਜੀ। ਜੇ ਤੁਸੀਂ ਲਿਸਟ ਵੀ ਦੇਖਣਾ ਚਾਹੁੰਦੇ ਹੋ ਜੀ ਕਿੱਥੇ ਤੁਹਾਨੂੰ ਮਿਲੇਗੀ ਜੀ, ਅਤੇ ਆਹ ਤੁਹਾਡੇ ਸਾਹਮਣੇ 11 ਦੇ ਦੇਖ ਰਹੀ, ਇੱਕ 11 ਤਰੀਕ ਨੂੰ, ਠੀਕ ਆ ਜੀ, ਇੱਕ 13/8 ਨੂੰ। ਇਹ ਤੁਹਾਡੇ ਟਾਈਪਿੰਗ ਟੈਸਟ ਵਾਸਤੇ ਆ। ਅਤੇ ਤੁਹਾਨੂੰ ਪਤਾ ਹੀ ਜਿੱਦਾਂ ਕਿ 17 ਆਪਣੇ ਅਗਸਤ ਨੂੰ ਮਤਲਬ ਕਿ ਸ਼ਨੀਵਾਰ ਨੂੰ ਤੁਹਾਡਾ ਟਾਈਪਿੰਗ ਟੈਸਟ ਹੈਗਾ ਵਾ, ਉਸ ਦੇ ਐਡਮਿਟ ਕਾਰਡ ਆ ਚੁੱਕੇ ਆ ਜੀ, ਤੁਸੀਂ ਡਾਊਨਲੋਡ ਕਰ ਸਕਦੇ ਹੋ ਜੀ। ਸਭ ਤੋਂ ਪਹਿਲਾਂ ਤੁਸੀਂ ਗੂਗਲ ਕ੍ਰੋਮ ਨੂੰ ਓਪਨ ਕਰਕੇ SSB ਸਰਚ ਕਰ ਲੈਣਾ ਜੀ, ਅਤੇ ਮੈਂ ਸਟੈਪ ਦੱਸਾਂਗਾ ਤੁਸੀਂ ਜਿੰਨਾ ਆਪਣੇ ਟਾਈਪਿੰਗ ਦੇ ਆਪਣੇ ਐਡਮਿਟ ਕਾਰਡ ਡਾਊਨਲੋਡ ਕਰ ਸਕਦੇ ਹੋ। ਜਦੋਂ ਤੁਸੀਂ ਗੂਗਲ ਕ੍ਰੋਮ 'ਤੇ SSB ਸਰਚ ਕਰਦੇ ਹੋ ਜੀ, ਪਹਿਲੇ ਲਿੰਕ 'ਤੇ ਆਏ ਨਾ, ਉਸ ਤੋਂ ਬਾਅਦ ਤੁਹਾਡੇ ਅਫੀਸ਼ੀਅਲ ਸਾਈਟ ਓਪਨ ਹੋ ਜਾਂਦੀ ਆ। ਉਸ ਤੋਂ ਬਾਅਦ ਤੁਸੀਂ ਡਾਊਨਲੋਡ ਆਪਸ਼ਨ 'ਤੇ ਜਾਣਾ ਜੀ। ਉਸ ਤੋਂ ਬਾਅਦ ਨੀਚੇ ਤੁਸੀਂ ਆਏ ਨਾ 14 ਅਗਸਤ ਨੂੰ ਲਿੰਕ ਆਇਆ, ਕਲਿੱਕ ਹੇਅਰ ਟੂ ਡਾਊਨਲੋਡ ਐਡਮਿਟ ਕਾਰਡ। ਇਹਦੇ ਜੇ ਤਾਂ ਐਪਲੀਕੇਸ਼ਨ ਨੰਬਰ ਤੁਹਾਨੂੰ ਪਤਾ ਤਾਂ ਤੁਸੀਂ ਡੇਟ ਆਫ ਬਰਥ ਅਤੇ ਐਪਲੀਕੇਸ਼ਨ ਨੰਬਰ ਭਰ ਕੇ ਡਾਊਨਲੋਡ ਕਰ ਸਕਦੇ ਹੋ। ਜੇ ਤੁਹਾਨੂੰ ਆਪਣਾ ਐਪਲੀਕੇਸ਼ਨ ਨੰਬਰ ਨਹੀਂ ਯਾਦ ਜੀ ਤਾਂ ਤੁਸੀਂ ਸਰਚ 'ਤੇ ਜਾਣਾ ਜੀ, ਵਿਦ ਨੇਮ, ਫਾਦਰ ਨੇਮ ਅਤੇ ਡੇਟ ਆਫ ਬਰਥ। ਤੁਸੀਂ ਆਪਣੇ ਨੇਮ ਦੇ ਫਸਟ 3 ਅੱਖਰ ਜੋ ਵੀ ਤੁਹਾਡੇ ਨੇਮ ਹੈਗੇ ਆ ਜੀ, ਉਹਦੇ 3 ਅੱਖਰ ਭਰ ਦੇਣੇ ਆਪਣੇ। ਇਹ ਕੈਪੀਟਲ ਲੈਟਰ ਭਰਨੇ ਆ। ਅਤੇ ਜਿੱਦਾਂ ਤੁਹਾਡੇ ਫਾਦਰ ਦਾ ਨੇਮ ਕੀ ਹੈ ਜੀ, ਉਹਦਾ ਕੈਪੀਟਲ ਲੈਟਰ ਭਰ ਦੇਣਾ ਆਪਣੇ ਫਾਦਰ ਦਾ ਨੇਮ। ਉਹ ਤੁਹਾਡੀ ਡੇਟ ਆਫ ਬਰਥ ਆਪਣੀ ਭਰ ਦੇਣੀ ਹੈ ਜੀ। ਠੀਕ ਆ ਜੀ। ਉਹ ਤੋਂ ਬਾਅਦ ਕੈਪਚਰ ਕੋਡ ਤੁਹਾਡੇ ਸਾਹਮਣੇ ਜਿਹੜਾ ਆ ਰਿਹਾ, ਇਹਨੂੰ ਭਰ ਦੇਣਾ ਤੁਸੀਂ ਵੇਖ ਕੇ। ਅਤੇ ਕੈਪਚਰ ਕੋਡ ਜਿਹੜਾ ਤੁਹਾਡੇ ਸਾਹਮਣੇ ਆਇਆ, ਇਹਨੂੰ ਲਿਖਣ ਤੋਂ ਬਾਅਦ ਤੁਸੀਂ ਗੈਟ ਐਡਮਿਟ ਕਾਰਡ 'ਤੇ ਕਲਿੱਕ ਕਰ ਦੇਣਾ ਜੀ। ਅਤੇ ਨੀਚੇ ਤੁਹਾਡਾ ਐਡਮਿਟ ਕਾਰਡ ਸ਼ੋ ਹੋ ਗਿਆ ਜੀ। ਤੁਹਾਡੀ ਕਿਹੜੀ ਕੈਟਾਗਰੀ ਹੈਗੀ ਉਹਨੂੰ ਐਡਮਿਟ ਕਾਰਡ 'ਤੇ ਕਲਿੱਕ ਕਰ ਦਿਓ। ਅਤੇ ਤੁਹਾਡੇ ਸਾਹਮਣੇ ਐਡਮਿਟ ਕਾਰਡ ਆ ਗਿਆ ਜੀ। ਨਾਲ ਰਿਪੋਰਟਿੰਗ ਟਾਈਮ ਦੱਸਦਾ ਕਿ ਰਿਪੋਰਟਿੰਗ ਟਾਈਮ 3 ਵਜੇ ਦਾ ਹੈਗਾ ਵਾ, ਸ਼ਾਮ ਦੇ 3:30 ਵਜੇ ਤੁਹਾਡਾ 3:45 ਗੇਟ ਕਲੋਜ਼ ਹੋ ਜਾਣਾ। ਉਸ ਤੋਂ ਬਾਅਦ ਇੱਕ ਫੋਟੋ ਤੁਸੀਂ ਇੱਥੇ ਉੱਪਰ ਚਿਪਕਾਉਣੀ ਆ ਜੀ। ਅਤੇ ਬਾਕੀ ਦੱਸਿਆ ਗਿਆ ਕਿ ID ਪ੍ਰੂਫ ਲੈ ਕੇ ਆਉਣਾ, ਆਧਾਰ ਕਾਰਡ, ਵੋਟਰ ਕਾਰਡ ਜਾਂ ਪੈਨ ਕਾਰਡ ਦੇ ਅੰਦਰ ਜਾਂ ਡਰਾਈਵਿੰਗ ਲਾਇਸੈਂਸ ਦੇ ਅੰਦਰ, ਜੇ ਤੁਹਾਡੀ ਫੋਟੋ ਕਾਰਡ ਕਲੀਅਰ ਹੋਵੇ। ਆਹ ਐਡਮਿਟ ਕਾਰਡ ਤੁਸੀਂ ਪ੍ਰਿੰਟ ਲੈ ਕੇ ਕਰਾ ਕੇ ਲੈ ਕੇ ਜਾਣਾ ਜੀ। ਅਤੇ ਤੁਹਾਡਾ ਟਾਈਪਿੰਗ ਟੈਸਟ ਹੈਗਾ ਜੀ, ਉਸ ਵਿੱਚ ਤੁਹਾਨੂੰ ਪਤਾ ਹੈ ਕਿ 5-5 ਮਿੰਟ 10-15 ਮਿੰਟ ਦੇ ਹੋਊਗਾ। ਮਤਲਬ ਕਿ 15-20 ਮਿੰਟ ਦੇ ਵਿੱਚ ਤੁਸੀਂ ਫਰੀ ਹੋ ਜਾਓਗੇ ਟਾਈਪਿੰਗ ਟੈਸਟ ਕਰਕੇ। ਅਤੇ ਆਹ ਤੁਸੀਂ ਪ੍ਰਿੰਟ ਕਢਾ ਕੇ ਲੈ ਜਾਣਾ ਜੀ। ਅਤੇ ਆਪਣੀ ਇੱਕ ID ਪ੍ਰੂਫ ਲੈ ਜਾਣਾ, ਨਾਲ ਤੁਸੀਂ ਫੋਟੋ ਲੈ ਜਾਣੀ ਆ ਜੀ। ਬਾਕੀ ਤੁਸੀਂ ਚੀਜ਼ਾਂ ਚੈੱਕ ਕਰ ਸਕਦੇ ਹੋ। ਅਤੇ ਬਾਕੀ ਜਿਨ੍ਹਾਂ ਦਾ ਟਾਈਪਿੰਗ ਟੈਸਟ ਆ ਜੀ, ਆਲ ਦੀ ਬੈਸਟ।